ਕੁਝ ਗੱਲਾਂ ਕਰੀਏ ਕੁਝ ਗੱਲਾਂ ਕਰੀਏ ਸੁੱਖੀ ਦੇ ਨਾਲ। Sher-E-Punjab AM600 your favorite news talk station ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡੀ ਆਪਣੀ ਸੁੱਖੀ ਵੱਲੋਂ ਸਟੂਡੀਓ ਦੇ ਕਲੌਕਸ ਉੱਤੇ 1:12 ਹੋ ਚੁੱਕੇ ਆ ਤੇ ਤੁਹਾਡਾ ਤੇ ਮੇਰਾ ਸਾਥ ਅੱਜ ਪੂਰੇ 3 ਵਜੇ ਤੱਕ ਰਹਿਣਾ ਆ ਐਂਡ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਵਾਸਤੇ ਇੱਕ ਵੈਰੀ ਇਨਫੋਰਮੇਟਿਵ ਪ੍ਰੋਗਰਾਮ ਅਸੀਂ ਲੈ ਕੇ ਆਏ ਆ। ਅੱਜ ਦਾ ਗੈਸਟ ਕੌਣ ਹੈ ਤੁਹਾਨੂੰ ਦੱਸਦੇ ਹਾਂ ਵੈਰੀ ਸ਼ੋਰਟਲੀ। ਵੈਸੇ ਜੇ ਤੁਸੀਂ ਸਾਨੂੰ ਸੋਸ਼ਲ ਮੀਡੀਆ 'ਤੇ ਫੋਲੋ ਕਰਦੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਆ। ਸੋ ਅੱਜ ਤੁਹਾਡੇ ਵਾਸਤੇ ਅਸੀਂ ਇਹੋ ਜਿਹੇ ਗੈਸਟ ਲੈ ਕੇ ਆਏ ਆ ਬੜੇ ਮਾਹਰ ਹੈਗੇ ਆਪਣੇ ਫੀਲਡ ਦੇ ਵਿੱਚ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਅਕਤੂਬਰ ਹੈਗਾ ਆਟਿਜ਼ਮ ਅਵੇਅਰਨੈਸ ਮੰਥ ਐਂਡ ਇਹ ਜਿਹੜੀ ਆਟਿਜ਼ਮ ਹੈਗੀ ਆ ਕਿਹੋ ਜਿਹੀ ਡਿਸਆਰਡਰ ਹੈਗੀ ਆ ਬੜੀ ਡੈਵਸਟੇਟਿੰਗ ਹੈਗੀ ਆ ਅਤੇ ਸਾਡੇ ਜਿਹੜੀ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਆ ਕਾਫੀ ਫੈਮਲੀਜ਼ ਨੂੰ ਅਫੈਕਟ ਕਰ ਰਹੀ ਆ। ਸੋ ਅੱਜ ਸਾਨੂੰ ਬੜਾ ਮਾਣ ਹੈਗਾ ਕਿ ਜਿਹੜੇ ਪਹਿਲੇ ਸਾਊਥ ਏਸ਼ੀਅਨ ਡਾਕਟਰ ਹੈਗੇ ਆ ਵਨ ਆਫ ਦੀ ਓਨਲੀ ਸਾਊਥ ਏਸ਼ੀਅਨ ਡਾਕਟਰਸ ਜਿਹੜੇ ਇਸ ਫੀਲਡ ਦੇ ਵਿੱਚ ਸਪੈਸ਼ਲਾਈਜ਼ ਕਰਦੇ ਆ 20 ਸਾਲਾਂ ਤੋਂ ਉੱਤੋਂ ਇਹਨਾਂ ਨੂੰ ਤਜਰਬਾ ਹੈਗਾ। ਵੱਖ ਇਹਨਾਂ ਨੇ ਦੇਸ਼ਾਂ ਦੇ ਵਿੱਚ ਸਿਟੀਜ਼ ਦੇ ਵਿੱਚ ਪ੍ਰੈਕਟਿਸ ਕੀਤਾ ਹੈਗਾ ਆ। ਅਤੇ ਅੱਜ ਅਸੀਂ ਥੋੜ੍ਹਾ ਜਿਹਾ ਹੋਰ ਜਿਹੜੀ ਆਟਿਜ਼ਮ ਹੈਗੀ ਆ ਜਿਹੜੀ ਡਿਸਆਰਡਰ ਹੈਗੀ ਆ ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਇਹਨਾਂ ਤੋਂ ਲੈਂਦੇ ਹਾਂ। ਖਾਸ ਕਰਕੇ ਸਾਡੇ ਬੱਚਿਆਂ ਦੇ ਵਿੱਚ ਜਦੋਂ ਸਾਨੂੰ ਲੱਗਦਾ ਕਿ ਸਾਡਾ ਜਿਹੜਾ ਬੱਚਾ ਸਿੱਧਾ ਆ ਜਾਂ ਸਲੋ ਹੈਗਾ ਆ ਬੋਲਦਾ ਨਹੀਂ ਇੰਟਰੈਕਟ ਨਹੀਂ ਕਰਦਾ ਸੋਸ਼ਲੀ। ਸੋ ਇਹ ਜਿਹੜੇ ਵਿਸ਼ੇ ਹੈਗੇ ਆ ਕਾਫੀ ਇਹਨਾਂ ਨੇ ਟਰੀਟਮੈਂਟਸ ਕੀਤੀਆਂ ਹੈਗੀਆਂ ਆ ਮਦਦ ਕੀਤੀ ਆ ਸੈਂਕੜੇ ਬੱਚਿਆਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ। ਸੋ ਬਾਹਲੀ ਦੇਰ ਨਾਲ ਲਾਉਂਦੇ ਹੋਏ I want to welcome someone who's deeply involved in this field of autism, Dr. Ramen Saggu. So Dr. Ramen, welcome to the show and thank you so much ਤੁਸੀਂ ਟਾਈਮ ਕੱਢ ਕੇ ਅੱਜ ਸਾਡੇ ਨਾਲ ਸ਼ਾਮਲ ਹੋਏ ਆ। Thank you, Sakhi. I'm really happy to be here. Yes. Ramen, ਪਹਿਲਾਂ ਥੋੜ੍ਹਾ ਜਿਹਾ ਆਪਣੀ ਜਾਣਕਾਰੀ ਦਿਓ ਸਾਡੇ ਸਰੋਤਿਆਂ ਵਾਸਤੇ ਆਪਣੀ ਐਕਸਪੀਰੀਅੰਸ ਬਾਰੇ। ਹੋਵੇ ਸਾਨੂੰ ਬੜਾ ਮਾਣ ਹੈ ਕਿ ਯੂ ਆਰ ਵਨ ਆਫ ਦੀ ਓਨਲੀ ਸਾਊਥ ਏਸ਼ੀਅਨ ਡਾਕਟਰਸ ਜਿਹੜੇ ਆਹ ਪ੍ਰੈਕਟਿਸ ਕਰਦੇ ਆ। ਹਾਂਜੀ, ਸੋ ਮੇਰੇ 28th year in practice. So ਮੈਂ ਪਹਿਲਾਂ ਸਪੈਸ਼ਲਾਈਜ਼ ਕੀਤਾ ਸੀ ਐਜ਼ ਅ ਥੈਰੇਪਿਸਟ ਇਨ ਆਟਿਜ਼ਮ। ਫਿਰ ਮੈਂ ਮਾਸਟਰਸ ਤੇ PhD ਕਰਕੇ ਫਿਰ ਮੈਂ ਕੰਸਲਟੈਂਟ ਬਣ ਗਈ ਸੀ ਇਸ ਬੱਚਿਆਂ ਵਾਸਤੇ। ਮੈਂ ਡਾਇਗਨੋਸਟੀਸ਼ੀਅਨ ਵੀ ਹੈਗੀ ਹਾਂ ਅਤੇ ਟਰੀਟਮੈਂਟ ਪ੍ਰੋਵਾਈਡਰ ਵੀ ਹੈਗੀ ਹਾਂ। ਸੋ I wear 2 hats in this field. It's been a long journey and I've seen the field change so much over these years. ਸਭ ਤੋਂ ਪਹਿਲਾਂ ਅਸੀਂ ਇਹੋ ਜਿਹੇ ਜਿਹੜੇ ਲਫ਼ਜ਼ ਆਟਿਜ਼ਮ ਵਰਗੇ ਨਾ ਬਹੁਤ ਘੱਟ ਸਾਨੂੰ ਸੁਣਨ ਨੂੰ ਮਿਲਦੇ ਹੁੰਦੇ ਸੀਗੇ। ਸੋ ਥੋੜ੍ਹਾ ਜਿਹਾ ਸਿੰਪਲ ਜੀ ਪੰਜਾਬੀ ਦੇ ਵਿੱਚ ਸਾਨੂੰ ਦੱਸੋ ਇਹ ਆਟਿਜ਼ਮ ਹੈ ਕੀ ਚੀਜ਼ ਆ? ਸੋ ਆਟਿਜ਼ਮ ਹੈਗਾ ਨਿਊਰੋ ਡਿਵੈਲਪਮੈਂਟਲ ਡਿਸਆਰਡਰ। ਸੋ ਇਹ ਹੈਗਾ ਵੀ ਬਰਥ ਤੋਂ ਇਸ ਬੱਚੇ ਨੂੰ ਇਹਨਾਂ ਦਾ ਦਿਮਾਗ ਸਲੋ ਸੀਗਾ। ਇਹਨਾਂ ਦੇ ਜਿਹੜੇ ਬ੍ਰੇਨ ਦੇ ਵਿੱਚ ਏਰੀਆਜ਼ ਹੈਗੇ ਸੋਸ਼ਲ ਕਮਿਊਨੀਕੇਸ਼ਨ ਇਮੋਸ਼ਨ ਉਹ ਚੀਜ਼ਾਂ ਸਲੋ ਸੀਗੀਆਂ ਬਰਥ ਤੋਂ। ਪਰ ਇਹ ਬਰਥ ਤੋਂ ਨਹੀਂ ਪਤਾ ਲੱਗਦਾ ਕੋਈ ਫਿਜ਼ੀਕਲ ਫੀਚਰਸ ਹੈ ਨਹੀਂ ਗੇ ਬੱਚਿਆਂ ਦੇ ਫੇਸ ਦੇ ਉੱਤੇ। ਇਹ 18 ਮਹੀਨਿਆਂ ਤੱਕ 2 ਸਾਲ ਤੱਕ ਪਤਾ ਲੱਗਦਾ ਆ ਵੀ ਇਸ ਬੱਚੇ ਥੋੜ੍ਹਾ ਜਿਹਾ ਡਿਵੈਲਪਮੈਂਟ ਦੇ ਵਿੱਚ ਸਲੋ ਆ। ਸੋ 18 ਕੁ ਮਹੀਨੇ ਅਤੇ 2 ਸਾਲਾਂ ਦੇ ਵਿੱਚ ਰਾਈਟ ਪਤਾ ਲੱਗਦਾ ਹੈ। ਪਰ ਉਹ ਪਤਾ ਕਿਵੇਂ ਲੱਗਦਾ ਹੈ ਕਿ ਇਹਦੇ ਸਾਇੰਸ ਹੈਗੇ ਜਦੋਂ ਤੁਸੀਂ ਕਹਿੰਦੇ ਓਬਵੀਅਸਲੀ ਫੇਸ ਤੋਂ ਨਹੀਂ ਪਤਾ ਲੱਗਦਾ ਅਤੇ ਜੇ ਇਹ ਨਿਊਰੋਲੋਜੀਕਲ ਆ ਮਤਲਬ ਕਿ ਇਹ ਦਿਮਾਗ ਦੇ ਵਿੱਚ ਆ ਇਹ ਕਿਵੇਂ ਪਤਾ ਲੱਗਦਾ? ਸਾਇੰਸ ਕੀ ਹੈਗੀਆਂ ਇਹਦੀਆਂ? ਸੋ ਸਾਇੰਸ ਹੈਗੇ ਨੇ ਵੀ ਲਾਈਕ 9 ਮਹੀਨਿਆਂ ਤੱਕ ਬੱਚੇ ਤੁਹਾਡੇ ਵੱਲ ਦੇਖਣ ਨਾ ਪਛਾਣਨ ਲੱਗ ਜਾਂਦੇ ਆ ਤੁਹਾਡੇ ਨਾਲ ਇੰਟਰੈਕਸ਼ਨ ਕਰਦੇ ਆ ਪੁਆਇੰਟਿੰਗ ਕਰਨ ਲੱਗ ਜਾਂਦੇ ਆ। ਬਾਕੀ ਜਿਹੜੀ ਲੈਂਗੁਏਜ ਆ ਉਹ ਵੀ 9 ਮਹੀਨਿਆਂ ਤੋਂ ਲੈ ਕੇ 18 ਮਹੀਨਿਆਂ ਤੱਕ ਲਾਈਕ ਆ ਜਾਂਦੀ ਆ। ਲਾਫਿਜ ਬੋਲਣ ਲੱਗ ਜਾਂਦੇ ਆ 18 ਮਹੀਨਿਆਂ ਤੋਂ ਬਾਅਦ ਲਾਫਿਜ ਜੋੜਨ ਲੱਗ ਜਾਂਦੇ ਆ। ਸੋਸ਼ਲ ਗੇਮਸ ਖੇਡਣ ਲੱਗ ਜਾਂਦੇ ਆ ਪੀਕਾਬੂ ਦੋਜ਼ ਥਿੰਗਸ। ਸੋ ਉਹ ਜਦੋਂ ਸੋਸ਼ਲ ਚੀਜ਼ਾਂ ਨਹੀਂ ਆਉਂਦੀਆਂ ਇਸ਼ਾਰਿਆਂ ਨਾਲ ਗੱਲ ਨਹੀਂ ਕਰਦੇ ਫਿਰ ਉਸ ਟਾਈਮ 'ਤੇ ਪਤਾ ਲੱਗਦਾ ਵੀ ਮੇਰਾ ਬੱਚਾ ਐਕਚੁਅਲੀ ਠੀਕ ਨਹੀਂ ਹੈਗਾ ਵੀ ਕੁਛ ਡਿਵੈਲਪਮੈਂਟ ਦੇ ਵਿੱਚ ਸਲੋ ਆ। ਬਾਕੀ ਹੋਰ ਬੱਚਿਆਂ ਨਾਲ ਨਹੀਂ ਰਲਦੇ ਬਿਹੇਵੀਅਰਸ ਜ਼ਿਆਦਾ ਹੁੰਦੇ ਆ ਲਾਈਕ ਅੱਡੀਆਂ ਚੱਕ ਕੇ ਤੁਰਦੇ ਆ ਘੁੰਮਦੇ ਆ ਇੱਕ ਚੀਜ਼ ਨੂੰ ਫੜ ਕੇ ਉਹੀ ਚੀਜ਼ ਨਾਲ ਉੱਦਾਂ ਹੀ ਖੇਡੀ ਜਾਣਾ ਆ। ਸੋ ਸਪਿਨਿੰਗ ਆਬਜੈਕਟਸ ਪ੍ਰੈਸਿੰਗ ਦ ਸੇਮ ਬਟਨ ਔਨ ਅ ਟੋਏ ਟੂ ਹੀਅਰ ਦ ਸਾਊਂਡ ਓਵਰ ਐਂਡ ਓਵਰ ਅਗੇਨ। ਸੋ ਇਹ ਜਿਹੜੀਆਂ ਚੀਜ਼ਾਂ ਦੇ ਲਿਟਲ ਬਿਟ ਆਫ ਡਿਵੈਲਪਮੈਂਟ ਉਹ ਡਿਵੈਲਪਮੈਂਟ ਤੋਂ ਆਫ ਹੋ ਜਾਂਦੀ ਆ। ਮੈਨੂੰ ਲੱਗਦਾ ਸਭ ਤੋਂ ਜਿਹੜੀ ਵੱਡੀ ਚੀਜ਼ ਹੁੰਦੀ ਹੈ ਜਿੱਦਾਂ ਤੁਸੀਂ ਹੁਣ ਜ਼ਿਕਰ ਕੀਤਾ ਕਿ ਜਿਹੜਾ ਬੱਚਾ ਜਦੋਂ ਬੋਲਦਾ ਨਹੀਂ ਹੈ ਨਾ ਮੈਂ ਬਹੁਤ ਸਾਰੇ ਫੈਮਲੀਜ਼ ਤੋਂ ਸੁਣਿਆ ਇਹ ਸਾਡਾ ਬੱਚਾ ਬਹੁਤ ਸਲੋ ਆ ਜਾਂ ਇਹ ਬੋਲਦਾ ਨਹੀਂ ਅਸੀਂ ਡਾਕਟਰ ਦੇ ਗਏ ਹਾਂ ਡਾਕਟਰ ਕਹਿੰਦਾ ਨਹੀਂ ਠੀਕ ਆ। ਉਹ ਬੱਚਾ ਜਦੋਂ 3-4 ਸਾਲਾਂ ਦਾ ਹੁੰਦਾ ਉਦੋਂ ਜ਼ਿਆਦਾ ਬੋਲਣ ਲੱਗ ਜਾਂਦਾ ਫਿਕਰ ਵਾਲੀ ਗੱਲ ਨਹੀਂ ਉਹ ਫੇਰ ਭੇਜ ਦਿੰਦੇ ਆ ਵਾਪਸ ਇੱਦਾਂ ਤੁਸੀਂ ਵੀ ਸੁਣਿਆ? ਇਹ ਤਾਂ ਮੈਂ ਬਹੁਤ ਸੁਣਿਆ। ਫਿਰ ਉਹ ਬੱਚੇ ਦਾ ਡਾਇਗਨੋਸਿਸ ਲੇਟ ਹੋ ਜਾਂਦਾ ਆ। ਇਹ ਡਾਕਟਰਸ ਦਾ ਕਸੂਰ ਵੀ ਨਹੀਂ ਗਾ ਬਿਕਾਜ਼ ਜਿਹੜੀ ਡਿਵੈਲਪਮੈਂਟ ਆ ਤੁਹਾਨੂੰ ਪਤਾ ਇਟਸ ਨਾਟ ਪਰਫੈਕਟਲੀ ਲਾਈਕ 12 ਮਹੀਨਿਆਂ ਦੇ ਵਿੱਚ
ਵੀ 10 ਵਰਡ ਕਹਿੰਦੇ ਆ 18 ਮਹੀਨਿਆਂ ਦੇ ਵਿੱਚ ਇਹਨਾਂ ਨੇ ਲਾਫੇ ਜੋੜਨੇ ਆ ਤੁਹਾਨੂੰ ਵੀ ਪਤਾ ਡਿਵੈਲਪਮੈਂਟ ਇਜ਼ ਵਾਟ ਵੀ ਕਾਲ ਫਲੂਇਡ ਰਾਈਟ ਪਰ ਹਾਂਜੀ ਇਹ ਹੋ ਚੁੱਕਿਆ ਵੀ that error has been made where ਉਹ ਬੱਚੇ ਭੇਜ ਦਿੰਦੇ ਆ ਫਿਰ 3-4 ਸਾਲ ਦੇ ਹੋ ਜਾਂਦੇ ਆ ਲੈਂਗੁਏਜ ਡਿਵੈਲਪ ਬਿਲਕੁਲ ਨਹੀਂ ਹੋਈ ਪਰ ਉਹ ਲੈਂਗੁਏਜ ਡਿਲੇ ਨਹੀਂ ਸੀਗਾ ਉਹ ਐਕਚੁਅਲੀ autism ਸ਼ਾਇਦ ਹੋਗਾ running in the background okay so ਥੋੜੇ ਜਿਹੇ obviously misconceptions ਬਹੁਤ ਹੁੰਦੀਆਂ ਨਾ autism ਨੂੰ ਲੈ ਕੇ ਨਾ ਸੋ ਥੋੜੇ ਜਿਹੇ ਉਹ ਸਾਡੇ ਲਈ ਕਲੈਰੀਫਾਈ ਕਰੋ ਤੁਸੀਂ ਸੋ ਕਈ ਮਿਸਕਨਸੈਪਸ਼ਨਸ ਹੈਗੀਆਂ ਨੇ ਬਈ ਕਈ ਮਾਮਸ ਕਹਿੰਦੀਆਂ ਮੈਨੂੰ ਐਂਗਜ਼ਾਇਟੀ ਬਹੁਤ ਸੀਗੀ ਜਦੋਂ ਮੈਂ ਪ੍ਰੈਗਨੈਂਟ ਸੀ ਜਾਂ ਮੈਨੂੰ ਡਿਪਰੈਸ਼ਨ ਸੀਗੀ ਉਹਦੇ ਨਾਲ ਮੈਂ ਮੇਰੇ ਬੱਚੇ ਨੂੰ autism ਕ੍ਰੀਏਟ ਕੀਤਾ ਐਂਡ ਮੈਂ ਆਲਵੇਜ਼ ਕਹਿੰਦੀ ਨੋ autism is in the brain it's at birth it's manifested at birth ਇਹ ਜਦੋਂ ਬੱਚਾ ਪੈਦਾ ਹੁੰਦਾ ਉਸ ਟਾਈਮ ਤੇ it's already developing right ਕਈ ਫੈਮਲੀਜ਼ ਕਹਿੰਦੇ ਜਦੋਂ ਬੱਚਾ ਹੋ ਜਾਂਦਾ ਆ ਤਾਂ ਨਹੀਂ ਬੋਲਦਾ ਹੈਗਾ ਉਹ ਕਹਿ ਦਿੰਦੇ ਆ ਵੀ ਸਾਡਾ ਪਹਿਲਾ ਹੀ ਬੱਚਾ ਆ ਕੋਈ ਹੋਰ ਬੱਚਾ ਹੈ ਨਹੀਂਗਾ ਦੇਖਣ ਨੂੰ ਵੀ ਐਗਜ਼ਾਮਪਲ ਨਹੀਂ ਹੈਗਾ ਸਾਡੇ ਬੱਚੇ ਨੂੰ ਤਾਂ ਕਰਕੇ ਨਹੀਂ ਬੋਲਦਾ ਤਾਂ ਕਰਕੇ ਨਹੀਂ ਖੇਡਦਾ ਕੱਲਾ ਬੱਚਾ ਆ ਕਈ ਮਿਥ ਹੈਗੇ ਨੇ ਵੀ ਮੁੰਡਾ ਆ ਵੀ ਮੁੰਡੇ ਸਲੋ ਹੁੰਦੇ ਆ ਠੀਕ ਹੈ ਮੁੰਡੇ ਥੋੜ੍ਹੇ ਜਿਹੇ ਮੇਬੀ ਬਟ ਜੈਨੇਟਿਕਲੀ ਕੁੜੀਆਂ ਐਕਚੁਅਲੀ ਸਟਰੋਂਗਰ ਹੁੰਦੀਆਂ ਨੇ ਪਰ ਜਿਹੜਾ ਡਿਵੈਲਪਮੈਂਟ ਆ ਉਹ ਇੰਨਾ ਆਫ ਕੋਰਸ ਨਹੀਂ ਹੋ ਸਕਦਾ does that make sense like ਇਹ ਮਿਥ ਆ ਵੀ ਐਕਚੁਅਲੀ ਮੁੰਡਿਆਂ ਦੇ ਵਿੱਚ ਜ਼ਿਆਦਾ autism ਆ it's 4 times more likely in boys than girls okay yeah so ਇਹ ਨਹੀਂ ਵੀ ਆਪਾਂ ਬਹਾਨੇ ਨਹੀਂ ਮਾਰ ਸਕਦੇ ਹਨ ਵੀ ਪ੍ਰੈਗਨੈਂਸੀ ਦਾ ਕਰਕੇ ਜਾਂ ਜਿਹੜਾ ਸਾਡਾ ਮਾਹੌਲ ਘਰ ਦੇ ਵਿੱਚ ਉਹਦਾ ਕਰਕੇ ਜਿਹੜਾ ਬੱਚਾ ਸਲੋ ਆ ਇਹ has nothing to do with that it has nothing to do with that but ਕਈ ਰਿਸਰਚ ਹੈਗੀ ਆ to show some risk factors ਜੇ ਉਹ ਕਮਿਊਨਿਟੀ ਨੇ ਸੁਣਨੀ ਹੋਵੇ ਜੇ ਰਿਸਕ ਫੈਕਟਰ ਹੈਗੇ autism ਦੇ ਜੀ ਉਹ ਜ਼ਰੂਰ ਤਾਂ ਸੁਣਾਂਗੇ ਪਰ ਵਕਤ ਆ ਗਿਆ ਇੱਕ ਬ੍ਰੇਕ ਦਾ ਅੱਜ ਸਾਡੇ ਨਾਲ ਜੁੜੇ ਨੇ ਡਾਕਟਰ ਰਮਨ ਸੈਗੂ ਜਿਹੜੇ ਕਿ autism ਦੇ ਸਪੈਸ਼ਲਿਸਟ ਹੈਗੇ ਆ ਕਾਫੀ ਇਹਨਾਂ ਨੂੰ ਇਸ ਚੀਜ਼ ਬਾਰੇ ਮਾਹਿਰ ਹੈਗੇ ਆ ਅਤੇ ਬੜੀ ਨੌਲੇਜ ਇਹਨਾਂ ਨੂੰ ਹੈਗੀ ਜੇ ਤੁਸੀਂ ਵੀ ਇਹਨਾਂ ਨੂੰ ਕੁਛ ਪੁੱਛਣਾ ਚਾਹੁੰਦੇ ਆ ਅਸੀਂ ਕਾਲਸ ਤਾਂ ਨਹੀਂ ਲੈ ਰਹੇ ਪਰ WhatsApp ਦੇ ਉੱਤੇ ਜ਼ਰੂਰ ਤੁਸੀਂ ਮੈਸੇਜ ਕਰ ਸਕਦੇ ਹੋ 604-204 0600 604-204-0600 if you have any questions I can definitely direct them towards Dr. Ramen ਪਰ ਵਕਤ ਆ ਕੇ ਇੱਕ ਛੋਟੀ ਜਿਹੀ ਬ੍ਰੇਕ ਦਾ ਇੱਦਾਂ ਹੀ ਸਾਨੂੰ ਜੁੜੇ ਰਹੋ ਕਿ October is Autism Awareness Month and ਇਹੋ ਜਿਹੇ ਜਿਹੜੇ ਵਿਸ਼ੇ ਅਸੀਂ ਟਾਈਮ ਟੂ ਟਾਈਮ ਤੁਹਾਡੇ ਵਾਸਤੇ ਲੈ ਕੇ ਆਉਂਦੇ ਕਿਉਂਕਿ ਕਈ ਵਾਰੀ ਸਾਨੂੰ ਪਤਾ ਨਹੀਂ ਹੁੰਦਾ ਕਿ ਸਾਡੇ ਜਿਹੜੇ ਬੱਚੇ ਆ ਜਿਹੜੇ ਇਹਨਾਂ ਦਾ ਬਿਹੇਵੀਅਰ ਹੈਗਾ ਥੋੜ੍ਹੇ ਜਿਹੇ ਕਾਹਤੇ ਜਦੋਂ ਚੀਜ਼ਾਂ ਦੇ ਵਿੱਚ ਐਕਸੈਲ ਨਹੀਂ ਕਰਦੇ ਥੋੜ੍ਹੇ ਜਿਹੇ ਸਲੋ ਹੁੰਦੇ ਆ ਸੋ ਬੜੀ ਇੱਕ ਚਿੰਤਤ ਵਾਲੀ ਗੱਲ ਹੁੰਦੀ ਹੈ ਕਿ ਜਿਹੜਾ ਡਾਇਗਨੋਸਿਸ ਆ ਬੜੇ ਲੇਟ ਅਸੀਂ ਕਰਦੇ ਆ ਸੋ ਡਾਕਟਰ ਰਮਨ ਥੋੜ੍ਹਾ ਜਿਹਾ ਸਾਨੂੰ ਦੱਸੋ ਕਿ ਡਾਇਗਨੋਸਿਸ ਇੱਕ ਬੜੀ ਇੰਪੋਰਟੈਂਟ ਚੀਜ਼ ਹੈਗੀ ਆ ਅਤੇ ਅਰਲੀ ਡਿਟੈਕਟ ਕਰਨ ਨੂੰ ਹੈ ਨਾ ਸੋ ਆਪਾਂ ਬ੍ਰੇਕ ਤੋਂ ਪਹਿਲਾਂ ਗੱਲ ਕਰਦੇ ਸੀ ਕਿ ਕਈ ਵਾਰੀ ਡਾਕਟਰ ਨੂੰ ਨਹੀਂ ਪਤਾ ਲੱਗਦਾ ਉਹ ਕਹਿੰਦਾ ਆ ਜਿੱਦਾਂ ਤੁਸੀਂ ਜ਼ਿਕਰ ਕੀਤਾ ਸੀਗਾ ਕਿ not everyone's going to learn 10 words by this age or 12 words by this age ਸੋ ਜਦੋਂ ਡਾਇਗਨੋਸਿਸ ਸਾਨੂੰ ਪਤਾ ਨਹੀਂ ਲੱਗਦਾ ਉਹ ਜਿਹੜੇ 18 ਮਹੀਨਿਆਂ ਅਤੇ 2 ਸਾਲਾਂ ਦੇ ਵਿੱਚ ਜਦੋਂ ਜ਼ਿਆਦਾ ਕੰਮ ਲੇਟ ਹੋ ਜਾਂਦਾ ਉਦੋਂ ਫਿਰ ਕੀ ਪ੍ਰੋਬਲਮਸ ਫੈਮਲੀਜ਼ ਨੂੰ ਫੇਸ ਕਰਨੀ ਪੈਂਦੀਆਂ ਜਿਹੜਾ ਤੁਸੀਂ ਵੇਖਦੇ ਆ ਸੋ ਉਸ ਟਾਈਮ 'ਤੇ ਫਿਰ 18 ਮਹੀਨਿਆਂ ਤੱਕ 2 ਸਾਲ ਤੱਕ ਬੱਚੇ ਦੀ ਜ਼ਿਆਦਾ ਡਿਵੈਲਪਮੈਂਟ ਸਲੋ ਹੋ ਜਾਂਦੀ ਆ ਗੱਲ ਨਹੀਂ ਕਰਦੇ ਅੱਖ ਨਹੀਂ ਮਿਲਾ ਕੇ ਗੱਲ ਨਹੀਂ ਕਰਦੇ ਆਪਣੇ ਉਹ ਕਹਿ ਦਿੰਦੇ ਆਪਣੀ ਦੁਨੀਆ ਦੇ ਵਿੱਚ ਰਹਿੰਦੇ ਆ ਇਹ ਬੱਚੇ ਦੇ ਲਿਵ ਇਨ ਅ ਵਰਲਡ ਆਫ देयर ਓਨ ਵੇ ਕੋਈ ਇੰਟਰੈਕਸ਼ਨ ਨਹੀਂ ਕਰਦੇ ਬੱਚਿਆਂ ਨਾਲ ਨਹੀਂ ਖੇਡਦੇ there's other behaviors too like ਕੁੱਟਦੇ ਮਾਰਦੇ ਸਿਰ ਮਾਰਦੇ ਸੁਣਦੇ ਨਹੀਂ ਉਹ ਬਿਕਾਜ਼ ਜਦੋਂ ਕਈ ਵਾਰੀ ਲੈਂਗੁਏਜ ਲੋ ਹੁੰਦੀ ਆ ਫਿਰ ਜਦੋਂ ਬੱਚੇ ਦਾ ਬਿਹੇਵੀਅਰ ਜ਼ਿਆਦਾ ਹੁੰਦਾ ਆ that's how they express themselves yeah so ਉਸ ਟਾਈਮ 'ਤੇ ਫਿਰ ਫੈਮਲੀਜ਼ ਨੂੰ ਸ਼ੱਕ ਪੈ ਜਾਂਦੀ ਆ ਵੀ ਸਾਡੇ ਬੱਚੇ ਨੂੰ ਕੁਛ ਹੋਇਆ ਵੀ ਕੁਛ ਠੀਕ ਨਹੀਂ ਲੱਗਦਾ ਉਸ ਟਾਈਮ 'ਤੇ ਤੁਹਾਨੂੰ ਫੈਮਲੀ ਡਾਕਟਰ 'ਤੇ ਜ਼ਰੂਰ ਲੈ ਕੇ ਜਾਣਾ ਪੈਂਦਾ ਜੇ ਫੈਮਲੀ ਡਾਕਟਰ ਕਹਿ ਦਿੰਦੇ ਆ ਨਹੀਂ ਕੁਛ ਨਹੀਂ ਵੇਟ ਕਰੋ ਤੁਸੀਂ ਵੇਟ ਨਾ ਕਰੋ ਤੁਸੀਂ ਸੈਕੰਡ ਓਪੀਨੀਅਨ ਲਵੋ ਤੁਸੀਂ ਪੀਡੀਆਟ੍ਰੀਸ਼ਨ ਤੱਕ ਪਹੁੰਚਣਾ ਆ ਜਿਹੜੇ ਪੀਡੀਆਟ੍ਰੀਸ਼ਨ ਨੇ ਉਹ ਹੈਗੇ ਸਪੈਸ਼ਲਿਸਟ ਉਹਨਾਂ ਨੇ ਮੈਡੀਕਲ ਇਵੈਲੂਏਸ਼ਨ ਕਰਨਾ ਬੱਚੇ ਦਾ ਤਾਂ ਫਿਰ ਜਦੋਂ ਮੈਡੀਕਲ ਇਵੈਲੂਏਸ਼ਨ ਕਰਦੇ ਆ ਫਿਰ ਉਹਨਾਂ ਨੇ ਤੁਹਾਨੂੰ ਰੈਫਰਲ ਕਰਨਾ ਸਨੀ ਹੈਲਥ ਹਸਪੀਟਲ ਨੂੰ ਜਿੱਥੇ ਸਾਰੇ ਡਾਇਗਨੋਸਟਿਕਸ ਹੁੰਦੇ ਆ BC ਦੇ ਉੱਥੇ 2 ਸਾਲ ਦੀ ਵੇਟ ਆ ਇਸ ਟਾਈਮ 'ਤੇ ਜੇ ਤੁਹਾਨੂੰ ਰੈਫਰਲ ਮਿਲ ਵੀ ਚੁੱਕਿਆ ਸੋ ਜੇ ਤੁਹਾਡਾ ਬੱਚਾ 2 ਸਾਲ ਦਾ ਆ ਤੁਹਾਨੂੰ 4 ਸਾਲ ਜਾਂ 5 ਸਾਲ ਤੱਕ ਡਾਇਗਨੋਸਿਸ ਨਹੀਂ ਮਿਲਣਾ ਸੋ ਫਿਰ ਪ੍ਰਾਈਵੇਟ ਕਲੀਨਿਕਸ ਵੀ ਹੈਗੇ ਆ ਜਿੱਥੇ ਤੁਸੀਂ ਜਾ ਸਕਦੇ ਆ ਡਾਇਗਨੋਸਟਿਕਸ ਵਾਸਤੇ ਸੋ ਮੈਂ ਇਹ ਕਹਿੰਦੀ ਹਾਂ ਵੀ ਤੁਸੀਂ ਵੇਟ ਨਾ ਕਰੋ ਜੇ ਸ਼ੱਕ ਤੁਹਾਨੂੰ ਪੈਂਦੀ ਹੈ ਤੁਹਾਡਾ ਬੱਚਾ ਨਹੀਂ ਠੀਕ ਹੈਗਾ ਇਹ ਸਿੰਪਟਮ ਸ਼ੋ ਕਰਦੇ ਆ ਤੁਸੀਂ ਜ਼ਰੂਰ ਰਾਈਟ ਅਵੇ ਡਾਕਟਰ 'ਤੇ ਪਹੁੰਚੋ ਮਾਈ ਗॉड ਡਾਕਟਰ ਰਮਨ ਤੁਸੀਂ ਜ਼ਿਕਰ ਕੀਤਾ ਕਿ ਇੰਨੇ ਸਾਲ ਵੇਟ ਹੈਗੀ ਆ ਐਂਡ ਦਿਸ ਇਜ਼ ਪਬਲਿਕ ਤੇ ਜੇ ਪ੍ਰਾਈਵੇਟ ਕਿਸੇ ਨੇ ਜਾਣਾ ਹੋਵੇ ਫਿਰ So private diagnostics is obviously a private fee. So it's about $3,000 starting up towards, so I've heard clinics up to 5,000. But ਤੁਸੀਂ extended health benefits use ਕਰ ਸਕਦੇ ਹੋ. Right, ਜੇ ਤੁਹਾਡੇ ਕੰਮ ਵੱਲੋਂ ਕੋਈ ਹੈਗੇ. ਹਾਂਜੀ.
So we wait list ਕਾਫੀ ਨੇ ਹੁਣ up to a year 18 months sometimes we wait list because ਜਿਹੜੀ prevalence rate ਇਹ ਹੈਗਾ 1 in 50 children in BC are going to be that's a really diagnosed. small ratio. It's very high. Yeah. So with that prevalence rate 1 in 50 there's not enough specialists to take you know all those diagnostics. So meri request hai tusi try karo private clinic ਚ ਜਾਓ get diagnosed early. ਰਾਈਟ ਕਿੰਨੇ ਕੁ ਤੁਸੀਂ ਵੇਖਦੇ ਹੋ ਜਿਹੜੇ ਸਾਡੇ ਪੰਜਾਬੀ ਭਾਈਚਾਰੇ ਦੇ ਵਿੱਚ ਜਿਹੜੇ ਸਾਡੇ ਬੱਚੇ ਡਾਇਗਨੋਸ ਹੋ ਰਹੇ ਕੀ ਤੁਹਾਨੂੰ ਲੱਗਦਾ ਹੈ ਜਿਹੜੇ ਇਹ ਨੰਬਰ ਆ ਕਾਫੀ ਵੱਧ ਰਹੇ ਅੱਗੇ ਨਾਲੋਂ ਕਾਫੀ ਵੱਧ ਰਿਹਾ ਹੁਣ ਸਾਡੀ ਸਾਊਥ ਏਸ਼ੀਅਨ ਕਮਿਊਨਿਟੀ ਵੀ ਕਾਫੀ ਵੱਧ ਗਈ ਹੈ ਨਾ ਇੱਥੇ BC ਦੇ ਵਿੱਚ ਤੇ ਉਸ ਹਿਸਾਬ ਨਾਲ ਫਿਰ prevalence rate ਵੀ ਵੱਧ ਗਈ so I would say 75% of my diagnostics ਪੰਜਾਬੀ ਸਾਊਥ ਏਸ਼ੀਅਨ ਨੇ ਤੁਸੀਂ ਉਹਨਾਂ ਨੂੰ ਜ਼ਿਆਦਾ ਜਿਹੜੇ ਸਾਡੇ ਪੰਜਾਬੀ ਸਾਊਥ ਏਸ਼ੀਅਨ ਉਹਨਾਂ ਫੈਮਲੀਜ਼ ਨੂੰ ਜ਼ਿਆਦਾ ਤੁਸੀਂ ਹੈਲਪ ਕਰਦੇ ਹੋ ਨਾ ਹਾਂਜੀ ਮੈਂ ਟਰਾਈ ਕਰਦੀ ਹਾਂ ਬਿਕਾਜ਼ ਸਾਰੇ ਫਿਰ ਅਸੈਸਮੈਂਟ ਪੰਜਾਬੀ ਚ ਹੋ ਜਾਂਦੀ ਆ ਨਹੀਂ ਤਾਂ ਟ੍ਰਾਂਸਲੇਟਰ ਚਾਹੀਦਾ ਡਾਕਟਰ ਰਮਨ ਅਸੀਂ ਹੈ ਨਾ ਅੱਗੇ ਦੇਖਦੇ ਸੀਗੇ ਆਫ ਦੀ ਏਅਰ ਆਪਾਂ ਗੱਲ ਕਰਦੇ ਸੀ ਕਿ ਸਾਡੇ ਨਾ ਕਮਿਊਨਿਟੀ ਦੇ ਵਿੱਚ ਇਹ ਬਹੁਤ ਘੱਟ ਸੁਣਨ ਨੂੰ ਚੀਜ਼ਾਂ ਮਿਲਦੀਆਂ ਸੀ ਆਟਿਜ਼ਮ ਨੈਵਰ ਐਗਜ਼ਿਸਟਡ ਹੈ ਨਾ ਈਵਨ ਸਾਡੇ ਪਿੰਡਾਂ ਦੇ ਵਿੱਚ ਬੱਚੇ ਕਹਿਣਾ ਚੱਲ ਥੋੜ੍ਹਾ ਜਿਹਾ ਸਿੱਧਾ ਆ ਥੋੜ੍ਹਾ ਜਿਹਾ ਸਲੋ ਆ ਹੀ ਇਜ਼ ਨਾਟ ਲਾਈਕ ਦ ਰੈਸਟ ਆਫ ਦ ਕਿਡਸ ਔਰ ਸ਼ੀ ਇਜ਼ ਨਾਟ ਲਾਈਕ ਦ ਰੈਸਟ ਆਫ ਦ ਕਿਡਸ ਐਂਡ ਉਦੋਂ ਕੋਈ ਡਾਇਗਨੋਸਿਸ ਇੱਦਾਂ ਦੀ ਹੁੰਦੀ ਨਹੀਂ ਸੀਗੀ ਹੁਣ ਦੱਸੋ ਉਦੋਂ ਤੇ ਹੁਣ ਦਾ ਕੀ ਫਰਕ ਆ ਵਾਈ ਆਲ ਆਫ ਅ ਸਡਨ ਵਾਈ ਇਜ਼ ਇਟ ਸੋ ਪੋਪੂਲਰ ਵੈਲ ਇੱਕ ਤਾਂ ਸਾਡੀ ਐਜੂਕੇਸ਼ਨ ਵੱਧ ਗਈ ਇਸ ਬਿਮਾਰੀ ਦੇ ਵਿੱਚ ਉੱਦਾਂ ਵੀ ਇਹ ਬਿਮਾਰੀ it's newer in a sense that it only kind of came out in the early 1900s. So ਇਹ ਜਿਹੜੀ ਬਿਮਾਰੀ ਇਹ ਡਿਸਕਵਰ ਹੋਈ ਆ ਕਾਫੀ ਲੇਟ ਬਾਕੀ ਸਾਡੇ ਡਾਇਗਨੋਸਟਿਕ ਟੂਲ ਜਿਹੜੇ ਆ ਉਹ ਕਾਫੀ ਇੰਪਰੂਵ ਹੋ ਗਏ ਅਸੀਂ ਉਹ ਜਿਹੜੇ ਸਟਲ ਬੱਚੇ ਸੀਗੇ ਉਹ ਚੱਕ ਸਕਦੇ ਹੁਣ ਸਾਨੂੰ ਪਤਾ ਲੱਗ ਜਾਂਦਾ ਕਿ ਜਿਹੜਾ ਬੱਚਾ ਮਾਈਲਡ ਆਟਿਜ਼ਮ ਦਾ ਆ ਉਹ ਵੀ ਅਸੀਂ ਡਾਇਗਨੋਸ ਕਰ ਸਕਦੇ ਪਹਿਲਾਂ ਉਹ ਲਾਈਕ ਇਨ ਇੰਡੀਆ ਔਰ ਜਦੋਂ ਮੈਂ ਸਕੂਲ ਜਾਂਦੀ ਸੀ ਕਹਿ ਦਿੰਦੇ ਸੀ ਵੀ ਸਲੋ ਨੇ ਹੈਂਡੀਕੈਪ ਨੇ ਇੰਟੈਲੈਕਚੁਅਲੀ ਡਿਲੇਡ ਨੇ ਜਸਟ ਸਲੋ ਬਟ ਹੁਣ ਅਸੀਂ ਡਿਟੈਕਟ ਕਰ ਸਕਦੇ ਹਾਂ ਸਾਰੇ ਸਿੰਪਟਮ ਉਹਨਾਂ ਦੇ ਹੁਣ ਸੋ ਡਾਇਗਨੋਸਟਿਕਸ ਇੰਪਰੂਵ ਹੋ ਚੁੱਕੇ ਆ ਸਾਡੀ ਐਜੂਕੇਸ਼ਨ ਇੰਪਰੂਵ ਹੋ ਚੁੱਕੀ ਆ ਐਂਡ ਦੈਨ ਵੀ ਥਿੰਕ ਕੁਛ ਮਿਊਟੇਟ ਹੁੰਦਾ ਆ ਜਾਂ ਇਨਵਾਇਰਮੈਂਟ ਦੇ ਵਿੱਚ ਸਾਡੇ ਖਾਣੇ ਦੇ ਵਿੱਚ ਸਾਡੇ pollution ਦੇ ਵਿੱਚ ਕੁਛ there seems to be some environmental factors as well that could be interplaying with this big increase. ਰਾਈਟ ਮੈਨੂੰ ਲੱਗਦਾ ਡਾਕਟਰ ਸੈਗੂ ਆਪਾਂ ਹੁਣ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਆਟਿਜ਼ਮ ਦੀ ਆਪਾਂ ਗੱਲ ਕੀਤੀ ਆ ਆਪਾਂ ਥੋੜ੍ਹੇ ਜਿਹੜੇ ਸਾਇੰਸ ਦੇ ਸਿੰਪਟਮਸ ਕੀ ਹੈਗੇ ਉਹਦੇ ਬਾਰੇ ਵੀ ਗੱਲ ਕੀਤੀ ਆ ਹੁਣ ਜੇ ਅਸੀਂ ਡਾਇਗਨੋਸਿਸ ਦੀ ਗੱਲ ਕਰਦੇ ਹਾਂ ਜਦੋਂ ਬੱਚਾ ਡਾਇਗਨੋਸ ਹੋ ਜਾਂਦਾ ਜਦੋਂ ਸਾਨੂੰ ਵਾਕਿਆ ਹੀ ਪਤਾ ਲੱਗ ਜਾਂਦਾ ਆ ਇੰਨੇ ਸਾਲ ਵੇਟ ਕਰਕੇ ਕਿ ਤੁਹਾਡਾ ਜਿਹੜਾ ਬੱਚਾ ਹੈ ਉਹ ਆਟਿਸਟਿਕ ਹੈਗਾ ਆ ਇਹਦੇ ਵਾਸਤੇ ਇੱਕ ਸਾਡਾ ਕੁਐਸਚਨ ਆਇਆ ਕਿ ਤੁਸੀਂ ਪਲੀਜ਼ ਡਾਕਟਰ ਨੂੰ ਪੁੱਛਿਓ that autism diagnosis is available with so much delay as stated but then there is no clinical care available apart from behavioral and speech therapy. So ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? So that answer is correct. ਜਿਹੜੀ therapies ਹੈਗੀਆਂ ਨੇ autism ਵਾਸਤੇ it's called applied behavior analysis therapy, ABA therapy. It is the only scientifically validated therapy ਜਿਹੜੀ ਕੰਮ ਕਰਦੀ ਆ ਜਿਸ ਬੱਚਿਆਂ ਵਾਸਤੇ. So ਇਹ ਹੈਗੀ ਆ ਦਵਾਈ ਇਸ disorder ਵਾਸਤੇ. So ਦਵਾਈ ਨਹੀਂ ਇੱਕ ਬੇਸਿਕਲੀ ਇੱਕ ਟੈਕਨੀਕ ਆ ਇਟਸ ਦ ਟੈਕਨੀਕ ਹਾਂਜੀ ਸੋ ਵਾਟ ਆਮ ਟ੍ਰਾਈਂਗ ਟੂ ਸੇ ਲਾਈਕ ਜੇ ਹੁਣ ਫਰਜ਼ ਕਰੋ ਜੇ ਕਿਸੇ ਨੂੰ ਕੈਂਸਰ ਹੋਵੇ ਜੇ ਕੈਂਸਰ ਦਾ ਡਾਇਗਨੋਸਿਸ ਹੋਵੇ ਸਭ ਤੋਂ ਵੱਡਾ ਜਿਹੜਾ ਡੋਸ ਆ ਮੈਡੀਕੇਸ਼ਨ ਦਾ ਉਹ ਤੁਹਾਨੂੰ ਕੀਮੋ ਚਾਹੀਦੀ ਆ ਕੀਮੋ ਤੋਂ ਬਗੈਰ ਬਾਕੀ ਵਾਈਟਾਮਿਨ ਥੈਰੇਪੀ ਹੁੰਦੀ ਆ ਡਾਇਟ ਹੁੰਦਾ ਆ ਉਹ ਹੈਗੇ what we call supplemental interventions ਉਹ ਵੀ facilitate ਕਰਦੇ ਆ for treatment for cancer ਪਰ ਜਿਹੜੀ so the same thing chemo ਨੇ ਜ਼ਿਆਦਾ ਕੈਂਸਰ ਨੂੰ ਠੀਕ ਕਰਨੀ ਆ so for autism ABA therapy is the most important therapy it is so ਮੈਂ usually explain ਕਰਦੀ ਹੁੰਦੀ ਹੈ ਇਹ ਇੱਕ ਤਰ੍ਹਾਂ ਦੀ ਦਵਾਈ ਆ ਇਸ autism ਵਾਸਤੇ to get better, to make progress. Speech therapy is a supplemental intervention. So speech therapy hogi, occupational therapy hogi, some parents do horseback riding, social skills groups. They're all great, but ਉਹ ਹੈਗੇ supplemental intervention. So ABA therapy 15 ਘੰਟੇ ਤੋਂ ਲੈ ਕੇ 25 ਘੰਟੇ ਜ਼ਰੂਰੀ ਚਾਹੀਦੇ ਆ ਇੰਨੇ ਘੰਟੇ ਚਾਹੀਦੇ ਆ ਵੀਕ ਦੇ ਵਿੱਚ ਓਕੇ ਹਾਂਜੀ ਹਫਤੇ ਦੇ ਵਿੱਚ for best outcome. So ਤੁਹਾਨੂੰ ਪਤਾ ਮੈਂ best outcome ਕਹਿੰਦੀ ਆ ਮੈਂ recovery ਨਹੀਂ ਕਹਿੰਦੀ because ਇਹ lifelong disability ਆ so ਇਹਦੇ ਚ ਕੋਈ ਬੱਚਾ recover ਨਹੀਂ ਹੁੰਦਾ but 47% ਜਿਹੜੇ diagnose ਹੁੰਦੇ ਆ ਇਸ ਦੁਨੀਆ ਦੇ ਵਿੱਚ 47% will reach best
outcome. Okay. And best outcome means ਵੀ autism ਦੇ ਜਿਹੜੇ symptoms ਆ ਉਹ ਕਾਫੀ ਫੇਡ ਹੋ ਚੁੱਕੇ ਆ, ਬੱਚਾ ਬੋਲਣ ਲੱਗ ਜਾਂਦਾ, ਬੱਚਾ ਗ੍ਰੈਜੂਏਟ ਹੋ ਜਾਂਦਾ ਸਕੂਲੋਂ, ਡਰਾਈਵ ਕਰਨ ਲੱਗ ਜਾਂਦਾ, ਕੈਰੀਅਰ ਲੱਭ ਲੈਂਦਾ, ਵਿਆਹ ਹੋ ਜਾਂਦਾ, ਇੱਕ ਨਾਰਮਲ ਲਾਈਫ ਉਹਨਾਂ ਦੀ ਹੋ ਜਾਂਦੀ ਹੈ। ਸੋ ਬੈਸਟ ਆਊਟਕਮ ਇਹਨੂੰ ਕਹਿੰਦੇ। ਸੋ ਜਿਹੜੇ ਇਹ ਟੈਕਨੀਕਸ ਹੈਗੇ ਆ ਜਿੱਦਾਂ ਤੁਸੀਂ ਦੱਸਿਆ ਸੀ ਇਹਨਾਂ ਦੀ ਸੋਸ਼ਲ ਡਿਵੈਲਪਮੈਂਟ ਵਾਸਤੇ ਖਾਸ ਕਰਕੇ, ਬਾਕੀ ਜਿਹੜੀ ਇਹ ਤੁਸੀਂ ਇਹ ਵੀ ਜ਼ਿਕਰ ਕੀਤਾ ਸੀ, ਐਂਡ ਲਾਈਕ ਹਾਊ ਯੂ ਸੈਡ ਇਟ ਕਿ ਤੁਹਾਡੇ 'ਚ ਇੱਕ ਪੈਸ਼ਨ ਬੜਾ ਦਿਸਦਾ ਹੈ ਕਿ ਇਹ ਕੈਂਸਰ ਵਰਗੀ ਇੱਕ ਬਿਮਾਰੀ ਹੈ ਵੀ ਜੇ ਤੁਸੀਂ ਇਹਨੂੰ ਨਾ ਟਰੀਟ ਕਰੋ ਤਾਂ ਫਿਰ ਇਟਸ ਵੈਰੀ ਡੇਂਜਰਸ, ਹੈ ਨਾ। ਸੋ ਇਹ ਬਹੁਤ ਜ਼ਰੂਰੀ ਆ। ਮੈਨੂੰ ਦੱਸੋ ਕਿ ਸਭ ਤੋਂ ਜਿਹੜੇ ਵੱਡੇ ਜਿਹੜੇ ਚੈਲੰਜਸ ਆਉਂਦੇ ਆ ਇਹਨੂੰ ਟਰੀਟ ਕਰਨ ਨੂੰ, ਕਰਕੇ ਤੁਸੀਂ ਵਨ ਔਨ ਵਨ ਤੁਸੀਂ ਸਾਡੇ ਬੱਚਿਆਂ ਨਾਲ, ਸਾਡੇ ਪੰਜਾਬੀ ਪਰਿਵਾਰਾਂ ਨਾਲ ਤੁਸੀਂ ਬਹਿੰਦੇ ਆ, ਸਭ ਤੋਂ ਵੱਡੇ ਜਿਹੜੇ ਚੈਲੰਜਸ ਤੁਸੀਂ ਕੀ ਵੇਖਦੇ ਆ ਜਿਹੜੇ ਅੱਜ ਕੱਲ੍ਹ ਜਿਹੜੇ ਇਹ ਬੱਚੇ ਆ ਅਤੇ ਪਰਿਵਾਰ ਜਿਹੜੇ ਫੇਸ ਕਰਦੇ ਆ? ਸੋ ਕਾਫੀ ਮੈਂ ਦੇਖਿਆ ਹੋਇਆ ਫੈਮਿਲੀ ਦੇ ਵਿੱਚ ਹੁਣ ਬੱਚੇ ਨੂੰ ਤਾਂ ਆਲਰੇਡੀ ਪ੍ਰੋਬਲਮ ਆ। ਸੋ ਜਦੋਂ ਅਸੀਂ ਥੈਰੇਪੀ ਸ਼ੁਰੂ ਕਰਦੇ ਹਾਂ ਕਈ ਵਾਰੀ ਸਮਝਦੇ ਨਹੀਂ ਅਸੀਂ ਕੀ ਕਰਦੇ ਹਾਂ, ਉਹ ਜਿਹੜੀ ਫੋਲੋ ਥਰੂ ਆ ਉਹ ਘੱਟ ਨਹੀਂ ਹੁੰਦੀ। ਸੋ ਜੇ ਅਸੀਂ 2 ਘੰਟੇ ਤੁਹਾਡੇ ਬੱਚਿਆਂ ਦੇ ਨਾਲ ਆ, ਅਸੀਂ 1-to-1 ਥੈਰੇਪੀ ਕਰਦੇ ਹਾਂ, ਅਸੀਂ ਕੋਈ ਬਿਹੇਵੀਅਰ ਪਲਾਨ ਕਰਦੇ ਹਾਂ, ਘਰ ਜਾ ਕੇ ਉਹ ਫੋਲੋ ਥਰੂ ਨਹੀਂ ਹੁੰਦੀ ਜੋ ਅਸੀਂ ਕਹਿੰਦੇ ਹਾਂ। ਸੋ ਉਹ ਅਸੀਂ ਕਹਿ ਦਿੰਦੇ ਅਨਡਨ ਹੋ ਜਾਂਦਾ। ਸੋ ਥੈਰੇਪੀ ਫੋਲੋ ਥਰੂ ਇਜ਼ ਰੀਲੀ ਇੰਪੋਰਟੈਂਟ। ਜਿਹੜੀ ਤੁਸੀਂ ਮਿਹਨਤ ਉੱਥੇ ਲਾਉਂਦੇ ਆ, ਜਦੋਂ ਘਰੇ ਜਾ ਕੇ ਤੁਸੀਂ ਫੋਲੋ ਥਰੂ ਨਹੀਂ ਕਰਦੇ, ਮਤਲਬ ਕਿ ਉਹ 2 ਘੰਟੇ ਤੁਹਾਡੇ ਉਹ ਵੇਸਟ ਹੀ ਗਏ ਆ। ਹਾਂਜੀ, ਉਹ ਵੇਸਟ ਹੀ ਗਏ ਆ। I've seen recently ਹੁਣ ਜਦੋਂ ਬੱਚੇ ਬੋਲਦੇ ਆ, ਕਈ ਬੱਚੇ ਬੋਲਦੇ ਆ but they're still autistic, ਉਹਨਾਂ ਨੇ ਸਾਡੇ ਨਾਲ ਥੈਰੇਪੀ ਕਾਫੀ ਸਾਲਾਂ ਤੱਕ ਕਰਨੀ ਆ, ਤਾਂ ਜਦੋਂ ਸਕੂਲ ਜਾਂਦੇ ਆ ਉਹ ਸਕੂਲ ਵਾਲੇ ਨੂੰ ਦੱਸਦੇ ਨਹੀਂ ਵੀ ਸਾਡੇ ਬੱਚੇ ਨੂੰ ਆਟਿਜ਼ਮ ਆ। ਅਸੀਂ ਇਨਕਰੇਜ ਕਰਦੇ ਹਾਂ ਰਿਪੋਰਟ ਤੁਸੀਂ ਪੀਡੀਆਟ੍ਰੀਸ਼ੀਅਨ ਨੂੰ ਦਿਓ, ਰਿਪੋਰਟ ਤੁਸੀਂ ਸਕੂਲ ਵਾਲੇ, ਸਕੂਲ ਦੇ ਵਿੱਚ 6 ਘੰਟੇ ਹੈਗੇ ਉੱਥੇ, ਰਾਈਟ? ਨਹੀਂ, ਫਿਰ ਦੱਸਦੇ ਕਿਉਂ ਨਹੀਂ ਟੀਚਰਾਂ ਨੂੰ ਵੀ ਸਾਡੇ ਬੱਚੇ ਨੂੰ ਇਹ ਪ੍ਰੋਬਲਮ ਹੈਗੀ ਆ? ਬਸ ਸਾਡੀ ਕਮਿਊਨਿਟੀ ਦੇ ਵਿੱਚ ਆਈ ਫੀਲ ਸ਼ਰਮ ਆਉਂਦੀ? ਹਾਂਜੀ। Oh, that is devastating. It is devastating because ਸਭ ਤੋਂ ਵੱਡੀ ਸਪੋਰਟ ਤੁਹਾਨੂੰ ਸਕੂਲ ਦੇ ਵਿੱਚ ਮਿਲਣੀ ਆ। ਕਿਉਂਕਿ ਤੁਹਾਡੇ 6 ਘੰਟੇ 8 ਘੰਟੇ ਬੱਚੇ ਤਾਂ ਉੱਥੇ ਹੀ ਹੁੰਦੇ ਆ ਨਾ, ਉਹਨਾਂ ਨੂੰ ਇੱਕ ਲੈਵਲ 'ਤੇ ਲੈ ਕੇ ਜਾਣਾ, ਅਤੇ ਜੇ ਅਸੀਂ ਉਹਨਾਂ ਤੋਂ ਲੁਕੋ ਰੱਖਦੇ ਟੀਚਰਾਂ ਤੋਂ ਸ਼ਰਮ ਦਾ ਕਰਕੇ, ਉਹ ਸਾਡੇ ਕਿਹਨੂੰ ਇਫੈਕਟ ਹੋ ਰਿਹਾ? ਬੱਚੇ ਨੂੰ ਹੋ ਰਿਹਾ। ਹਾਂਜੀ, ਸੋ ਉਹ ਇੱਕ ਚੈਲੰਜ ਆ। ਬਾਕੀ ਜਿਹੜੀ ਚੈਲੰਜ ਆ ਜਸਟ ਸਾਡੀ, ਹੁਣ ਮੈਂ ਵੀ ਪੰਜਾਬੀ ਆ, ਮੈਨੂੰ ਪਤਾ ਸਾਡਾ ਮਾਹੌਲ ਫੈਮਿਲੀ ਦੇ ਵਿੱਚ ਕਾਫੀ ਕੌਨਫਲਿਕਟ ਆ ਜਾਂਦੀ ਆ। ਸੋ ਦ ਮਮ ਇਜ਼ ਗੈਟਿੰਗ ਦ ਡਾਇਗਨੋਸਿਸ, the father doesn't agree. ਬਹੁਤ ਘੱਟ ਮੈਂ ਫਾਦਰਸ ਨੂੰ ਟੀ ਮੀਟਿੰਗਸ ਦੇ ਵਿੱਚ ਮੰਥਲੀ ਮਿਲਦੀਆਂ, ਬਹੁਤ ਘੱਟ। ਡਾਇਗਨੋਸਿਸ 'ਤੇ ਵੀ ਆ ਜਾਂਦੇ ਆ। ਮੈਂ ਇਨਕਰੇਜ ਕਰਦੀ ਹਾਂ ਵੀ ਫੀਡਬੈਕ ਵੇਲੇ ਜ਼ਰੂਰ ਹੋਣ, ਟੀ ਮੀਟਿੰਗਸ ਦੇ ਵਿੱਚ ਜ਼ਰੂਰ ਹੋਣ। ਬਟ ਜਿਹੜੀ ਲੜਾਈ ਝਗੜਾ ਘਰ 'ਚ ਹੁੰਦਾ ਆ, ਇਟਸ ਰੀਅਲੀ ਸੈਡ ਵੀ ਦ ਮਦਰਸ ਔਨ ਹਰ ਓਨ, ਕਈ ਵਾਰੀ ਜਿਹੜੇ ਇਨ-ਲਾਜ਼ ਆ ਉਹ ਵੀ ਨਹੀਂ ਸਪੋਰਟ ਕਰਦੇ ਵੀ ਬੱਚਾ ਚਾਮ ਲਿਆ ਆ, ਤੂੰ ਕਿਉਂ ਡਾਕਟਰ 'ਤੇ ਲੈ ਕੇ ਜਾਨੀ ਆ, ਤੂੰ ਕਿਉਂ ਸਾਨੂੰ ਦੱਸਦੀ ਆ, ਤੂੰ ਕਿਉਂ ਡਾਇਗਨੋਸਿਸ ਕਰਦੀਆਂ, ਲਾਈਕ ਦ ਕਿਡਸ ਫਾਈਨ। ਸੋ ਦੈਟਸ ਸੈਡ। ਜਿਹੜੇ ਆਈ ਫਾਈਂਡ ਦੈਟ ਮੈਂ ਬੱਚੇ ਨਾਲ ਵੀ ਬਹੁਤ ਕੰਮ ਕਰਦੀ ਹਾਂ, ਮੈਂ ਜ਼ਿਆਦਾ ਮੈਂ ਫੈਮਲੀਜ਼ ਦੇ ਵਿੱਚ ਜਿਹੜੀ ਟਰਾਮਾ ਆ ਉਹ ਮੈਂ ਬਹੁਤ ਕੰਮ ਕਰਦੀ ਹਾਂ, lots of counselling for the family. ਸੋ ਇਹ ਇੱਕ ਵੱਖਰਾ ਹੀ ਵਿਸ਼ਾ ਆ ਮੈਨੂੰ ਲੱਗਦਾ ਕਿ ਜਿਹੜੇ ਐਕਸੈਪਟੈਂਸ ਸਾਡੀ ਕਮਿਊਨਿਟੀ ਦੇ ਵਿੱਚ ਹੈ ਨਹੀਂ ਇਸ ਬਿਮਾਰੀ ਨੂੰ ਲੈ ਕੇ। ਹਾਂਜੀ, I would say it's getting better, but acceptance ਹਜੇ ਉੱਥੇ ਤੱਕ ਹਜੇ ਬਹੁਤ ਅਵੇਅਰਨੈਸ ਚਾਹੀਦੀ ਆ ਸਾਡੀ ਕਮਿਊਨਿਟੀ ਦੇ ਵਿੱਚ to accept it, because ਜਿਹੜਾ prevalence rate ਆ, is ਸਭ ਤੋਂ highest prevalence rate ਆ। So ਸਭ ਤੋਂ you are more likely to have a child with autism than any other disorder or disease in the DSM or medically. So you have more chances of a child with autism than asthma. You have more chances of a child with autism than childhood cancer. It is the #1 prevalent disorder. So ਇਹ ਵਧੀ ਜਾਣੀ ਹੈ ਬਿਮਾਰੀ, ਇਹ ਵਧੀ ਜਾਣੀ, but we have to as a community become aware of it. The acceptance ਜ਼ਰੂਰ ਕਰਨੀ ਪੈਣੀ ਹੈ because you have to help your child. ਇਹਦੇ 'ਚ ਨਾਲੇ ਕੋਈ ਸੰਗ ਵਾਲੀ ਗੱਲ ਤਾਂ ਮੈਨੂੰ ਲੱਗਦੀ ਨਹੀਂ ਗੀ, ਹੈ ਨਾ, ਕਿ ਜੇ ਸਾਡੇ ਬੱਚੇ ਨੂੰ ਕੋਈ ਪ੍ਰੋਬਲਮ ਹੈਗੀ ਹੈ, ਅਸੀਂ ਉਹਦੇ ਵਾਸਤੇ ਥੈਰੇਪੀ ਲੈ ਰਹੇ ਹਾਂ, ਅਸੀਂ ਮਦਦ ਲੈ ਰਹੇ ਹਾਂ। I don't think there's anything wrong with that, ਹੈ ਨਾ। ਮੈਂ ਤਾਂ ਸੁਣ ਕੇ ਹੈਰਾਨ ਹੋ ਗਈ ਇਸ ਗੱਲ ਨੂੰ। ਰਮਨ, ਥੋੜ੍ਹੇ ਜਿਹੇ ਸਾਨੂੰ ਇਹ ਦੱਸਿਓ ਕਿ ਜਿਹੜਾ ਇੱਕ ਨਵਾਂ ਰਿਸਰਚ ਆਇਆ, ਕਿਉਂਕਿ ਆਪਾਂ ਪਹਿਲਾਂ ਗੱਲ ਕਰਦੇ ਸੀ ਮਿਥ, ਮਿਸਕਨਸੈਪਸ਼ਨਸ, ਥੋੜ੍ਹੇ ਜਿਹੇ ਬਹਾਨੇ ਜਿਹੜੇ ਅਸੀਂ ਖਾਸ ਕਰਕੇ ਸਾਡੇ ਪੰਜਾਬੀ ਭਾਈਚਾਰੇ 'ਚ ਹੁੰਦੇ ਆ ਬੱਚਿਆਂ ਨੂੰ ਲੈ ਕੇ, ਹੈ ਨਾ, ਕਿ ਜੇ ਸਾਡਾ ਬੱਚਾ ਥੋੜ੍ਹਾ ਜਿਹਾ ਸਿੱਧਾ ਪੱਧਰਾ ਹੈਗਾ ਆ ਜਾਂ ਬੋਲਦਾ ਨਹੀਂ, ਅਸੀਂ ਕਹਿ ਦਿੰਦੇ ਆ ਵੀ ਮਾਂ ਨੂੰ ਆਹ ਪ੍ਰੋਬਲਮ ਸੀ ਪ੍ਰੈਗਨੈਂਸੀ 'ਚ, ਜਾਂ ਹਾਲਾਤ ਕੁਛ ਸੀ, ਸਟ੍ਰੈਸ ਇਹ ਵੋ, ਹੈ ਨਾ। ਬਟ ਜਿਹੜੀ ਨਵੀਂ ਰਿਸਰਚ ਜਿਹੜੇ ਤੁਸੀਂ ਲੈ ਕੇ ਆਏ ਆ ਸਾਹਮਣੇ, ਇਹਦੇ ਵਿੱਚ ਬੜੀ ਹੈਰਾਨਗੀ ਵਾਲੀ ਗੱਲ ਹੈ, ਥੋੜ੍ਹਾ ਜਿਹਾ ਦੱਸੋ ਸਾਨੂੰ ਇਹਦੇ ਬਾਰੇ। So the research does show ਇੱਕ ਤਾਂ genetic link ਆ। ਸੋ ਪਿੱਛੇ ਜ਼ਮਾਨੇ ਦੇ ਵਿੱਚ ਕਿਸ ਨੂੰ autism ਸੀ ਜਾਂ ਕੋਈ chromosomal ਜਾਂ genetic mutation ਸੀਗੀ। So it's definitely genetic. There's other chromosomal disorders as well ਜਿਹੜੇ risk factor ਹੁੰਦੇ ਆ। So fragile X syndrome ਜਾਂ
TB ਸੁਣਿਆ ਹੋਣਾ ਇੰਡੀਆ ਤੋਂ ਹਾਂਜੀ, ਹਾਂਜੀ। ਜਿਹਨਾਂ ਨੂੰ TB that's a higher risk of having a child with autism. But recently the studies have come out that ਜਿਹੜੇ fathers ਆ so ਤੀਮੀਆਂ ਨਹੀਂ ਜਿਹੜੇ ਆਦਮੀ ਆ 30 ਸਾਲ ਤੋਂ ਉੱਪਰ and they tried to have a baby, a child, they're higher risk for a child with autism. As you know, with age, with age, our risk factors go up anyway for a child with a disability. But for autism, one of the highest risk factors is a male over the age of 30. And then je timi the vitamin D level both low hogi pregnancy de vich o vi ਉਹਨਾਂ ਨੇ research ਕੀਤਾ ਵੀ high risk ਹੈਗਾ ਉਸ ਬੱਚੇ to have a child with autism. ਕਿਉਂਕਿ ਹੁਣ ਤਾਂ ਮੈਨੂੰ ਲੱਗਦਾ ਜਿਹੜੀ ਫੈਮਿਲੀ ਪਲੈਨਿੰਗ ਹੋਈ ਬਹੁਤ ਲੇਟ ਗਈ a lot of people want to get married in their 30s and then think about families then so ਜਿਹੜਾ ਮੇਲ 30 ਸਾਲਾਂ ਤੋਂ ਜ਼ਿਆਦਾ ਜਿਹੜੀ ਉਮਰ ਹੈਗੀ ਆ ਉਹਨੂੰ ਜ਼ਿਆਦਾ ਹਾਈ ਫੈਕਟਰ ਰਿਸਕ ਹੋ ਸਕਦਾ ਬੱਚੇ to have autism. ਹਾਂਜੀ it's the male and not so much the female isn't researched but it's just becoming the cases that come in it gets sadder and sadder because ਜਦੋਂ 30 ਸਾਲ ਤੋਂ ਉੱਪਰ ਹੋ ਜਾਂਦੇ ਆ ਫਿਰ in vitro infertilization lots of lots of medications to try to get pregnant. Os bachche bhi main dekhi I've seen donor eggs getting diagnosed with autism. I've seen in vitro children getting diagnosed with autism. So it's mutating. Let's talk a little bit more about ਜਦੋਂ ਅਸੀਂ ਬੱਚੇ ਨੂੰ late diagnose ਕਰਦੇ ਹਾਂ ਨਾ ਕਿਉਂਕਿ we've talked about early diagnosis ਫਿਰ ਜਿਹੜੇ ਤੁਸੀਂ ABA ਕਹਿੰਦੇ ਆ ਜਿਹੜੇ ਇਹ ਥੈਰੇਪੀ ਹੈਗੀ ਆ ਜਦੋਂ ਬੱਚੇ ਨੂੰ ਬਹੁਤ ਲੇਟ ਸਾਨੂੰ ਜਾ ਕੇ ਪਤਾ ਲੱਗਦਾ ਚਲ 6 ਸਾਲ ਤੋਂ ਬਾਅਦ ਕਈ ਵਾਰੀ ਟੀਨੇਜ ਈਅਰਸ ਜਾ ਕੇ ਪਤਾ ਲੱਗਦਾ ਵੀ ਬੱਚੇ ਨੂੰ ਆਟਿਜ਼ਮ ਆ ਉਦੋਂ ਫਿਰ ਕਿੰਨੇ ਕੁ ਜਿਹੜੀ ਤੁਹਾਡੀ ਥੈਰੇਪੀ ਆ ਕਿੰਨੇ ਕੁ ਫਿਰ ਮੁਸ਼ਕਲਾਂ ਆਉਂਦੀਆਂ So normally ਜਦੋਂ ਬੱਚਾ ਲੇਟ ਹੁੰਦਾ ਹੈ ਡਾਇਗਨੋਸਿਸ ਵਾਸਤੇ ਜਾਂ ਤਾਂ ਉਹ ਮਿਸ ਹੋ ਗਏ ਤਾਂ ਮਾਂ ਪੇ ਡਿਨਾਈਲ ਦੇ ਵਿੱਚ ਸੀਗੇ didn't get them diagnosed or it's the opposite where ਬੱਚਾ ਕਾਫੀ ਮਾਈਲਡ ਸੀਗਾ ਬੱਚਾ ਬੋਲਦਾ ਸੀ maybe ਬੱਚਾ ਨਾ ਖੇਡਦਾ ਸੀ ਪਰ ਗਾਂ ਜਾ ਕੇ symptoms ਹੋਰ show ਹੁੰਦੇ ਆ so socially conversation ਨਹੀਂ ਕਰ ਸਕਦੇ language delay ਹੋ ਚੁੱਕਿਆ ਅੱਖ ਮਿਲਾ ਕੇ ਗੱਲ ਨਹੀਂ ਕਰ ਸਕਦੇ obsessions ਹੋ ਜਾਂਦੇ ਆ ਫਿਕਸਡ ਇੰਟਰਸਟ ਹੋ ਜਾਂਦੇ ਆ ਸਕੂਲ ਦੇ ਵਿੱਚ ਜਾ ਕੇ ਰਾਈਟਿੰਗ ਪਰਫੈਕਟਲੀ ਹੋਣੀ ਚਾਹੀਦੀ ਹੈ ਨਹੀਂ ਤਾਂ ਉਹਨਾਂ ਨੇ ਪੇਪਰ ਕ੍ਰੰਪਲ ਕਰਕੇ ਉਹ ਸਿੱਟ ਦੇਣਾ OCD kind of symptoms but the later you get the harder it is to get treated right so ਜੋ ਮੈਂ ਪਹਿਲਾਂ ਗੱਲ ਕੀਤੀ ਸੀ ਵੇ ਜਿੰਨਾ ਟਾਈਮ ਲੰਘਦਾ ਆ ਉਨਾ ਹੀ ਔਖਾ ਹੋ ਜਾਂਦਾ ਟਰੀਟ ਕਰਨ ਨੂੰ ਪਰ ਟਰੀਟਮੈਂਟ ਤਾਂ ਔਖੀ ਹੁੰਦੀ ਆ ਤੁਹਾਡੀ ਫੰਡਿੰਗ ਵੀ ਘੱਟ ਹੋ ਜਾਂਦੀ ਆ ਸੋ ਜਦੋਂ ਬੱਚਾ 6 ਸਾਲ ਤੋਂ ਥੱਲੇ ਹੁੰਦਾ ਤੁਹਾਡੀ ਫੰਡਿੰਗ ਆਊਗੀ $22,000 ਸਾਲ ਦੀ ਗਵਰਨਮੈਂਟ ਤੋਂ ਸਪੋਰਟ ਜਦੋਂ ਤੁਸੀਂ 6 ਸਾਲ ਤੋਂ ਉੱਪਰ ਹੋ ਜਾਂਦੇ ਆ ਤੁਹਾਡਾ $500 ਮਿਲਣਾ ਮਹੀਨੇ ਦਾ ਸੋ $6,000 ਸਾਲ ਦਾ ਸੋ ਕਾਫੀ ਵੱਡਾ ਸਪਲਿਟ ਆ $18,000 ਜਾਂਦਾ ਸਕੂਲ ਡਿਸਟ੍ਰਿਕਟ ਨੂੰ to help to provide support in the school but ਤੁਹਾਨੂੰ ਪਤਾ ਸਕੂਲ ਡਿਸਟ੍ਰਿਕਟਸ ਦੇ ਵਿੱਚ ਵੀ ਸਪੋਰਟ ਬਹੁਤ ਘੱਟ ਮਿਲਦੀ ਆ ਹੁਣ that money we don't know where it goes into a pot and it's shared amongst the kids right? So but the treatment for children with autism later is more social skills training group training counselling ਉੱਦਾਂ ਦੇ treatments ਅਸੀਂ ਫਿਰ ਦਿੰਦੇ ਆ ਮੈਨੂੰ ਲੱਗਦਾ ਜਿਹੜੇ ਮੇਨ ਮੈਸੇਜ ਹੈ ਵਾਰ-ਵਾਰ ਜਿਹੜਾ ਅੱਜ ਜ਼ਿਕਰ ਹੋ ਰਿਹਾ ਕਿ ਜਿੰਨੀ ਛੇਤੀ ਤੁਸੀਂ ਇਹਨਾਂ ਨੂੰ ਡਾਇਗਨੋਸ ਕਰ ਸਕਦੇ ਖਾਸ ਕਰਕੇ ਜਦੋਂ ਤੁਸੀਂ ਇਹਨਾਂ ਦੇ ਵਿੱਚ ਇੱਦਾਂ ਦੇ ਸਿੰਪਟਮਸ ਵੇਖਦੇ ਚੈਲੰਜਸ ਵੇਖਦੇ ਆ ਬਟ ਅੱਗੇ ਜਾ ਕੇ ਥੋੜ੍ਹੇ ਜਿਹੇ ਅਸੀਂ ਹੋਰ ਵੀ ਤੁਹਾਤੋਂ ਐਡਵਾਈਸ ਲੈਂਦੇ ਇਹਦੇ ਬਾਰੇ ਤੁਹਾਡੇ ਕਾਫੀ ਹੋਰ ਮੈਸੇਜਸ ਆ ਰਹੇ ਆ ਟਾਈਮ ਸਾਡੇ ਕੋਲ ਥੋੜ੍ਹਾ ਸੋ ਅਸੀਂ ਕੋਸ਼ਿਸ਼ ਕਰਦੇ ਹਾਂ we'll try to get through those. Dr. Saggu, ਇੱਕ question ਆਇਆ ਹੈਗਾ ਕਿ can you please ask about stem cell therapy for autism? Sure. So, like I mentioned before, ikkoi therapy jehdi is bachchiyan nu that gets them their best outcome and best progress, and that's ABA therapy. Wo to alawa kuch hai nahi ka. Stem cell, gluten casein-free diet. There's neurobiofeedback, chelation therapy. Eh cheezaं hage what we call FAD treatments. Autism as time te kafi popular hega ya with other people are trying to make money off. Vulnerable families. ਆਪਣਾ ਪਤਾ ਕਮਰਸ਼ਲਾਈਜ਼ ਦਾ ਬਿਜ਼ਨਸ ਹੁੰਦੇ ਆ ਹਾਂਜੀ ਸੋ there's no so ਜਦੋਂ ਕੋਈ FDA ਅਪਰੂਵ ਨਹੀਂ ਕਰਦਾ ਇਸ ਚੀਜ਼ਾਂ ਜਾਂ ਸਾਡੇ ਐਥਿਕਸ ਗਾਈਡਲਾਈਨਸ ਨਹੀਂ ਅਪਰੂਵ ਕਰਦੇ ਅਸੀਂ ਉਹ ਚੀਜ਼ਾਂ ਨਹੀਂ ਸਪੋਰਟ ਕਰ ਸਕਦੇ so I tell families to really be cautious ਜਿਹੜੀ stem cell it's the theory that you take new stem cells put in new stem cells into the brain and then it reverses the autism but there's no research that's showing that is
proven or effective, and it's again taking a small child to a third world country and getting a stem cell done. I'm sure they do it in the States and Canada, but there's no proof of effectiveness at this time. The at this research time isn't. ਹੋਰ questions ਬਹੁਤ ਸਾਰੀਆਂ ਆ ਰਹੀਆਂ ਆ please ask her, without therapies, do they have any treatment for development of the brain, any medicine, and any searches for medication? And then she also wants your contact number, and we'll see show the end de dange. There's no medication for autism. The only medications are if your child has like autism and a comorbid condition of, say, ADHD or anxiety or depression, we can treat the other mental disorders, but there is no specific medication for autism. The only treatment available and proven to work is ABA therapy. Okay. Yeah. Agla question hai कि our child therapy is going on with payments from our pocket, but assessment appointment is due next month. Will we be refunded the cost incurred from the funding later? That is a great question. No, the funding is only going to cover what you do after you have signed the contract with the government. So anything prior to getting diagnosed is not covered. Okay, perfect. So, those were the questions, and ਮੈਨੂੰ ਲੱਗਦਾ ਅਖੀਰ ਦੇ ਵਿੱਚ ਤੁਹਾਨੂੰ ਮੈਂ ਵੀ ਪੁੱਛਣਾ ਚਾਹੂੰਗੀ ਕਿ ਐਡਵਾਈਸ ਕੀ ਤੁਹਾਡੇ ਕੋਲ ਹੈਗੀ ਆ, ਖਾਸ ਕਰਕੇ ਸਾਡੇ ਜਿਹੜੇ ਸਾਊਥ ਏਸ਼ੀਅਨ ਫੈਮਲੀਜ਼ ਆ, navigating the challenges of raising a child with autism, especially ਆਹ ਮਹੀਨਿਆਂ ਦੇ ਵਿੱਚ ਹੁਣ ਆਪਾਂ ਇਹਦੀ ਜਾਣਕਾਰੀ ਜ਼ਿਆਦਾ ਦਿੰਦੇ ਹਾਂ. ਸੋ ਕੀ ਤੁਹਾਡੇ ਕੋਲ ਐਡਵਾਈਸ ਹੈਗੀ, ਕੀ ਮੈਸੇजेस ਹੈਗੇ ਸਾਡੇ ਫੈਮਲੀਜ਼ ਵਾਸਤੇ? ਬੜਾ ਇੱਕ ਸਟ੍ਰੈਸਫੁਲ ਟਾਈਮ ਹੁੰਦਾ ਫੈਮਲੀ ਲਈ, ਆਨਗੋਇੰਗ ਜਿਹੜੀ ਥੈਰੇਪੀ ਹੁੰਦੀ ਆ, ਆਪਾਂ ਨੂੰ ਪਤਾ ਨਹੀਂ ਕਿੰਨੇ ਮਹੀਨੇ ਕਿੰਨੇ ਸਾਲ ਹੀ ਕਰਨੀ ਪੈਂਦੀ, ਤੇ ਜਿਹੜੀ ਪਰਮਨੈਂਟ ਇੱਕ ਡਿਸੇਬਿਲਿਟੀ ਹੈਗੀ ਆ. ਸੋ ਥੋੜ੍ਹਾ ਜਿਹਾ ਹੌਂਸਲਾ ਉਹਨਾਂ ਦੇ ਵਾਸਤੇ ਵੀ, obviously we always look for positive out of it. ਤੁਹਾਡੇ ਵਰਗੇ ਅਸੀਂ ਬੜੇ ਲੱਕੀ ਆ ਕਿ ਤੁਹਾਡੇ ਬੜੇ ਪੈਸ਼ਨੇਟ ਜਿਹੜੇ ਡਾਕਟਰਸ ਹੈਗੇ ਆ, ਕੰਮ ਕਰ ਰਹੇ ਆ ਇਸ ਫੀਲਡ ਦੇ ਵਿੱਚ, ਐਂਡ ਉਹ ਤੁਹਾਡਾ ਦਿਸਦਾ ਵੀ ਇੱਥੇ ਤੁਹਾਡੇ ਜਜ਼ਬਾਤਾਂ ਦੇ ਵਿੱਚ. I can see that passion, and I'm so happy that you're representing our community. So ਕੀ ਕਹਿਣਾ ਚਾਹੋਗੇ ਤੁਸੀਂ? ਮੈਂ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਵੀ ਹੌਂਸਲਾ ਰੱਖੋ. ਹਾਂਜੀ, it is a difficult journey. ਇਹ disorder ਔਖਾ ਆ, ਪਰ ਜੇ ਤੁਸੀਂ ਰਲ ਕੇ ਜੁੜ ਕੇ ਫੈਮਿਲੀ ਦੇ ਵਿੱਚ ਰਹੋ, ਤੁਸੀਂ ਖੁਸ਼ ਰਹੋ, ਤੁਸੀਂ ਆਪਣੇ ਆਪਸ ਵਿੱਚ ਸਪੋਰਟ ਲਵੋ, ਤੁਸੀਂ ਤੁਹਾਡੇ ਐਕਸਟੈਂਡਡ ਫੈਮਿਲੀ ਤੋਂ ਵੀ ਸਪੋਰਟ ਲਓ, that's gonna go a long way. ਬਾਕੀ ਤੁਸੀਂ ਸ਼ਰਮ ਨਾ ਕਰੋ ਵੀ ਤੁਹਾਡੇ ਬੱਚੇ ਨੂੰ ਆਟਿਜ਼ਮ ਆ, ਸਮਾਂ ਤੁਸੀਂ ਹੈਲਪ ਲਵੋ. ਜਿਹੜੇ ਰਿਸੋਰਸਿਸ ਸਾਡੀ ਕਮਿਊਨਿਟੀ 'ਚ ਹੈਗੇ ਨੇ, ਕਾਫੀ ਹੈਗੇ ਨੇ. ਥੈਰੇਪੀ ਕਾਫੀ ਵਧੀਆ ਹੈਗੀ. ਜੇ ਤੁਸੀਂ ਰਾਈਟ ਥੈਰੇਪਿਸਟ ਨੂੰ ਲੱਭੋ, ਰਾਈਟ BCBA ਕੰਸਲਟੈਂਟ ਨੂੰ ਲੱਭੋ, ਇਹ ਥੈਰੇਪੀ ਕਾਫੀ ਗੁੱਡ ਹੈਗੀ ਆ. ਬੱਚੇ ਕਾਫੀ ਠੀਕ ਹੋ ਜਾਂਦੇ ਨੇ. ਐਂਡ ਦੈਨ always remember to be part of the team. ਤੁਸੀਂ ਇੱਦਾਂ ਨਹੀਂ ਹੈਗਾ ਵੀ ਛੱਡ ਕੇ ਤੁਸੀਂ ਚੱਲ ਜਾਣਾ ਸੈਂਟਰ ਦੇ ਵਿੱਚ, ਤਾਂ ਫਿਰ ਤੁਸੀਂ ਕੁਛ ਕਰ ਨਹੀਂ ਕਰਨਾ. ਤੁਸੀਂ ਕੰਸਲਟੈਂਟ ਨਾਲ ਕਮਿਊਨੀਕੇਸ਼ਨ ਰੱਖੋ. ਤੁਸੀਂ ਕਹੋ ਅਸੀਂ ਕੀ ਕਰੀਏ ਘਰ, ਅਸੀਂ ਕੀ ਕਰ ਸਕਦੇ ਸਾਡੇ ਬੱਚੇ ਨੂੰ ਠੀਕ ਕਰਨ ਵਾਸਤੇ, to get them better. So just being proactive is my message to the community. Proactive ਬਣੋ. ਕੋਈ ਸ਼ੱਕ ਪੈਂਦੀ ਆ, ਕੁਛ ਨਹੀਂ ਠੀਕ ਲੱਗਦਾ, ਤੁਸੀਂ ਪਲੀਜ਼ ਤੁਹਾਡੇ ਡਾਕਟਰ ਨਾਲ ਗੱਲ ਕਰੋ, ਪੀਡੀਆਟ੍ਰੀਸ਼ਨ ਨਾਲ ਗੱਲ ਕਰੋ, अर्ਲੀ ਡਿਟੈਕਸ਼ਨ ਕਰੋ. ਬਾਕੀ ਜਦੋਂ ਤੁਸੀਂ ਥੈਰੇਪੀ ਕਰਦੇ ਆ ਉਸ ਟਾਈਮ 'ਤੇ ਤੁਸੀਂ ਜ਼ਰੂਰ ਰਲ ਕੇ ਰਹਿਣਾ, ਤੁਸੀਂ ਸਪੋਰਟ ਲੈਣੀ ਆ. ਤੁਸੀਂ ਜੇ ਕਾਉਂਸਲਿੰਗ ਦੀ ਸਪੋਰਟ ਵੀ ਚਾਹੀਦੀ ਆ, ਉਹ ਵੀ ਤੁਸੀਂ ਕਰੋ. ਤੁਸੀਂ ਸ਼ਰਮ ਨਾ ਕਰੋ. very good, very very good advice. ਤੁਹਾਡੀ ਵੀ ਅਸੀਂ ਜਾਣਕਾਰੀ ਦਿੰਦੇ ਆ, ਪਰ ਤੁਸੀਂ ਵੀ ਬੜੇ ਬਿਜ਼ੀ ਹੁੰਦੇ, ਸੋ to directly get in contact with you may be impossible. ਪਰ ਹੋਰ ਕੋਈ ਵੈਬਸਾਈਟਸ ਜਾਂ ਹੋਰ ਕਿਸੇ ਨੇ ਜਾਣਕਾਰੀ ਲੈਣੀ ਹੋਵੇ ਇਸ ਵਿਸ਼ੇ ਬਾਰੇ ਪੰਜਾਬੀ ਦੇ ਵਿੱਚ, or anything, one of the best sort of platforms for them to go to? So ਤੁਸੀਂ ਸਾਡੇ ਕਲੀਨਿਕ ਨੂੰ ਫੋਨ ਕਰ ਸਕਦੇ ਆ 778-565-1064. 778-565-1064. You may not get in touch with me right away, but ਤੁਸੀਂ ਮੈਸੇਜ ਛੱਡ ਕੇ ਮੈਂ ਜ਼ਰੂਰ ਤੁਹਾਨੂੰ ਫੋਨ ਕਰੂੰਗੀ. I love the community. ਮੇਰਾ, like you said, ਮੈਂ ਇਸ ਸਾਡੀ ਕਮਿਊਨਿਟੀ ਵਾਸਤੇ ਇਹ ਕੰਮ ਕਰਦੀ ਹਾਂ. So ਮੈਂ at some point I'll get back to you. Baki, you can email me at drramenS@pacificaba.com. drramenS@pacific PACIFICABA.com. Baki sada website hai www.pacificabaacademy.com.
ਅਸੀਂ ਧੰਨਵਾਦ ਕਰਨਾ ਚਾਹੁੰਦੇ ਜਿੰਨੇ ਵੀ ਜੋ ਪੇਰੈਂਟਸ ਜਿਹੜੇ ਹੈਗੇ ਤੇ ਜਿਨ੍ਹਾਂ ਨੇ ਕੁਐਸਚਨਸ ਸਾਨੂੰ ਪੁੱਛੀਆਂ WhatsApp ਰਾਹੀਂ ਬੜਾ ਵਧੀਆ ਲੱਗਦਾ ਜਦੋਂ ਤੁਸੀਂ ਇੰਟਰੈਕਟਿਵ ਹੁੰਦੇ ਐਂਡ ਵਾਂਟ ਟੂ ਲਰਨ ਮੋਰ ਇਨਫੋਰਮੇਸ਼ਨ ਸੋ ਵਧੀਆ ਲੱਗਦਾ ਕਿ ਤੁਸੀਂ ਕੁਐਸਚਨਸ ਪੁੱਛਣ ਤੋਂ ਡਰਦੇ ਨਹੀਂ ਗਏ ਐਂਡ you're ongoing with that trying to get more information. Today's conversation was very essential and ਅਸੀਂ ਧੰਨਵਾਦ ਕਰਨਾ ਚਾਹੁੰਦੇ ਕਿ ਤੁਸੀਂ ਬਹੁਤ ਸਾਰੇ valuable insights ਸਾਨੂੰ ਅੱਜ ਸ਼ੇਅਰ ਕੀਤੇ to raise awareness about this disorder and I will definitely have you back on the show. ਮੈਨੂੰ ਲੱਗਦਾ ਆਪਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਇਹਦੇ ਬਾਰੇ ਤੇ ਹੋਰ ਵਿਸ਼ਿਆਂ ਬਾਰੇ ਆਪਾਂ ਟੱਚ ਬੇਸ ਕਰ ਸਕਦੇ ਹਾਂ ਸੋ ਅਗੇਨ ਡਾਕਟਰ ਸੱਗੂ ਅਸੀਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਤੁਸੀਂ ਟਾਈਮ ਕੱਢ ਕੇ ਅੱਜ ਸਾਡੇ ਸਟੂਡੀਓ ਆਏ and thank you so much and keep up the great work in the community. Thank you so much, Sukhi. Great.